एक ओंकार सतनाम करता प्रभु. Religion is the unified system of belief and practices relative to sacred things which unite into the one single moral community. Sikhism is the fifth largest religion of the world. First Guru, Shri Guru Nanak Dev Ji, and 10 successive Sikh Gurus laid the tenet of the religion. The religion lays emphasis on the service to humanity. Sikh community invites all the people to join them in the bringing about the mutual understanding and deep respect for all the people. Sikh beliefs and the pillars maintain the glory of the humanity. Naam japna, kirat karna, vand shakna. The Sikh faith teaches as the humanitarian principle of freedom, equality and justice. To protect and uphold these principles, Sikh martial art Gatka was promoted. Sixth Guru Hargobind Sahib Ji propagated the theory of the warrior sand and emphasized to practice martial art for self-defense. Tenth Guru Gobind Singh Ji formed the Khalsa Army for the Sikh Empire in March 1699. He pledged that he would teach the sparrow fight the hawk. Following the tradition, Sikh martial art, Gatka still holds the sacred and religious status. It is still practiced and propagated in the youth to make it more vibrant and relevant in the modern time. Gatka is the functional tradition combat art that teaches ethics, morality, philosophy and culture. Baba Deep Singh Ranjit Akhada Academy has been inculcating effective skills in the youth since 1960, so that youth don't have to fight unless it is absolutely necessary to protect themselves or save others. Sikhi dharm de naal insaniyat da parcham vi lehraunde. ਜ਼ੁਲਮ ਨਹੀਂ ਕਰਨਾ ਅਤੇ ਜ਼ੁਲਮ ਨਹੀਂ ਸਹਿਣਾ ਇਹ ਵਿਖਿਆਨ ਵੀ ਸਿਖਾਉਂਦੇ ਸੀਨੀਅਰ ਉਸਤਾਦ ਗੁਰਚਰਨ ਸਿੰਘ ਜੀ ਟੀਚਿਸ ਸਟੂਡੈਂਟਸ ਹਾਊ ਟੂ ਰੀਡ ਇੰਟੈਂਟ ਬੋਡੀ ਲੈਂਗੁਏਜ ਐਂਡ ਹਾਊ ਟੂ ਡਿਟੈਕਟ ਦ ਬਿਗਨਿੰਗ ਆਫ ਐਨ ਅਟੈਕ ਐਸਟੀਮੇਟ ਐਂਡ ਐਂਟੀਸੀਪੇਟ ਦ ਪੋਸੀਬਿਲਿਟੀ ਆਫ ਅ ਵੈਪਨ ਪ੍ਰੈਜੈਂਟ ਔਰ ਬੀਂਗ ਯੂਜ਼ਡ ਐਂਡ ਗਰੁੱਪ ਮੈਂਟੈਲਿਟੀ ਵਰਸਿਸ ਇੰਡੀਵਿਜੁਅਲ ਬਿਹੇਵੀਅਰ ਇਨ ਮੋਸਟ ਕੇਸਿਸ ਯੂਥ ਵੁੱਡ ਨਾਟ ਈਵਨ ਹੈਵ ਟੂ ਯੂਜ਼ ਦੇਅਰ ਗੱਤਕਾ ਟੈਕਨੀਕਸ. Their increased awareness and strong presence would deter many possible attacks. Naturally, these benefits also apply to adults. However, developing these attributes early in the life contributes to a healthier and the more positive adulthood. That's why it's even more important to get youth into training program. Gatka gives a quite healthy dose of self-esteem and self-respect. Baba Deep Singh Akhada Academy has been won many international laurels by displaying Gatka skills. If kids learn ancient martial art of Gatka, it will not only keep them to stay fit, but will also bind them with culture and traditions of our motherland.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਖਾੜੇ ਨੇ ਸ਼ਸਤਰ ਵਿੱਦਿਆ ਖੇਡ ਕੇ ਦਿਖਾਈ ਹੈ ਸਾਡੀ ਸਿੱਖੀ ਦੀ ਪਰੰਪਰਾ। ਜਦੋਂ ਜ਼ੁਲਮ ਦੀ ਅੱਤ ਹੋ ਜਾਂਦੀ ਹੈ ਤੇ ਜ਼ੁਲਮ ਦੀ ਹਨੇਰੀ ਵਗਦੀ ਹੈ ਤੇ ਫਿਰ ਤੇਗ ਤੇ ਹੱਥ ਪਾਉਣਾ ਅਜਾਇਜ਼ ਹੁੰਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਲੋਹ ਤੇ ਬਿਠਾ ਦਿੱਤਾ ਗਿਆ ਔਰ ਉਹ ਗਰਮ ਗਰਮ ਰੇਤ ਦੇ ਕੜਛੇ ਉਹਨਾਂ ਦੇ ਸੀਸ 'ਤੇ ਪਾਏ ਗਏ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਹਰਗੋਬਿੰਦ ਸਾਹਿਬ ਜੀ ਨੇ ਸ਼ਸਤਰ ਵਿੱਦਿਆ ਦੀ ਖੇਡ ਰਚਾ ਦਿੱਤੀ। ਉਹਨਾਂ ਨੇ ਐਲਾਨ ਕੀਤਾ ਜਿਹੜਾ ਮੇਰਾ ਸਿੱਖ ਹੈ ਉਹ ਸ਼ਸਤਰ ਲੈ ਕੇ ਆਏ, ਘੋੜੇ ਲੈ ਕੇ ਆਏ, ਆਪਣੀ ਜਵਾਨੀ ਭੇਟ ਕਰੇ ਅਤੇ ਸਿੰਘ ਘਤੀਰਾ ਬੰਨ ਕੇ ਹਰਗੋਬਿੰਦ ਸਾਹਿਬ ਦੇ ਚਰਨਾਂ 'ਤੇ ਆ ਕੇ ਖੜ੍ਹੇ ਹੋ ਗਏ। ਸ਼ਸਤਰ ਵਿੱਦਿਆ ਦੇਖਿਆ ਜਾਏ ਤਾਂ ਬਹੁਤ ਪ੍ਰਾਰਥਨਾ ਹਿੰਦੁਸਤਾਨ ਦੀ, ਮਗਰ ਜਿਹੜੀ ਇਹਦੀ ਬਣਤਰ ਜਿਹੜੀ ਹਰਗੋਬਿੰਦ ਸਾਹਿਬ ਜੀ ਨੇ ਕਿਰਪਾ ਕੀਤੀ ਆਪਣੇ ਸਿੰਘਾਂ ਨੂੰ ਇਹ ਜ਼ੁਲਮ ਦਾ ਨਾਸ਼ ਕਰਨ ਵਾਸਤੇ ਇਹਨਾਂ ਸ਼ਸਤਰਾਂ ਦੀ ਬਣਤਰ ਸਾਹਮਣੇ ਰੱਖੀ ਔਰ ਆਪਣੇ ਨੌਜਵਾਨਾਂ ਨੂੰ ਇਹਨਾਂ ਦੇ ਨਾਲ ਬੀਬੀਆਂ ਨਾਲ ਸ਼ਸਤਰ ਵਿੱਦਿਆ ਖੇਡਣਾ ਸ਼ੁਰੂ ਹੋਇਆ। ਅੱਜ ਬੀਬੀਆਂ ਦੀ ਅੱਜ ਵੀ ਲੋੜ ਹੈ ਕਿ ਬੀਬੀਆਂ ਆਪਣੀ ਰੱਖਿਆ ਵਾਸਤੇ ਦੂਜਿਆਂ ਦੀ ਰੱਖਿਆ ਵਾਸਤੇ ਆਪਣੀ ਸ਼ਸਤਰ ਵਿੱਦਿਆ ਸਿੱਖਣ ਔਰ ਆਪਣੀ ਵੀ ਅਤੇ ਆਪਣੇ ਲੋਕਾਂ ਦੀ ਆਂਢੀਆਂ ਗੁਆਂਢੀਆਂ ਦੀ ਵੀ ਉਹਦੀ ਰੱਖਿਆ ਕਰਨ ਵਾਸਤੇ ਅਤੇ ਆਪਣੇ ਬਚਾਓ ਵਾਸਤੇ ਸ਼ਸਤਰ ਵਿੱਦਿਆ ਜੋ ਹਰਗੋਬਿੰਦ ਸਾਹਿਬ ਨੇ ਬਖਸ਼ੀ ਹੈ ਇਹਨਾਂ ਨੂੰ ਹੁਣੇ ਤੁਸੀਂ ਦੌਰਾ ਵੀ ਸੁਣਿਆ। ਆਸ ਕਿਰਪਾਨ ਖੰਡੋ ਖੜਕ ਤਬਕ ਤਵਰੇ ਔਰ ਪੀਰ ਸਹਿਬ ਸਰੋਈ ਸਹਿਬ ਕੀ ਇਹ ਹਮਾਰੇ ਪੀਰ, ਇਹਨਾਂ ਨੂੰ ਪੀਰ ਕਰਕੇ ਵੀ ਆਖਿਆ ਔਰ ਇਹਨਾਂ ਸ਼ਸਤਰਾਂ ਦੀ ਬਦੌਲਤ ਜਿਹੜੀਆਂ ਕੌਮਾਂ ਤੋਂ ਸ਼ਸਤਰ ਮੁੱਕ ਜਾਣ ਉਹ ਕੌਮਾਂ ਗੁਲਾਮ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ, ਖਤਮ ਹੋ ਜਾਂਦੀਆਂ। ਜਿਹੜੇ ਦੇਸ਼ ਕੋਲੋਂ ਸ਼ਸਤਰ ਮੁੱਕ ਜਾਣ ਉਹ ਦੇਸ਼ ਗੁਲਾਮ ਹੋ ਜਾਂਦੇ ਨੇ, ਦੇਸ਼ ਖਤਮ ਹੋ ਜਾਂਦੇ ਨੇ। ਇਹਨਾਂ ਸ਼ਸਤਰਾਂ ਦੀ ਬਦੌਲਤ ਮੁੱਖ ਰਾਜ ਕਰਦਾ, ਆਪਣੇ ਦੇਸ਼ ਨੂੰ ਬਚਾ ਕੇ ਰੱਖਦਾ, ਦੇਸ਼ ਦੇ ਉੱਤੇ ਆਜ਼ਾਦੀ ਕਾਇਮ ਰਹਿੰਦੀ ਹੈ। ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਸ਼ਸਤਰਾਂ ਦੇ ਮੁਤਲਕ ਤੁਹਾਡੇ ਸਾਹਮਣੇ ਸ਼ਸਤਰ ਪਏ ਨੇ, ਬਹੁਤ ਕੁਝ ਹੈ ਕਹਿਣ ਨੂੰ। ਇਹ ਜਿਹੜੇ ਚੱਕਰ ਘੁੰਮਦੇ ਨੇ ਇਹਨਾਂ ਦਾ ਇਹ ਮਤਲਬ ਹੈ ਜਦੋਂ ਜੰਗ ਯੁੱਧ ਦੇ ਵਿੱਚ ਅਸੀਂ ਚੱਕਰ ਘੁੰਮਾਉਂਦੇ ਹਾਂ ਅਤੇ ਜਦੋਂ ਤੀਰ ਚੱਲਦੇ ਨੇ ਇਹਨਾਂ ਤੀਰਾਂ ਨੂੰ ਰੋਕਦਾ ਔਰ ਇਹ ਤੀਰ ਨੂੰ ਇੱਕ ਬੰਨੇ ਨੂੰ ਕੱਢ ਕੇ ਮਾਰਦਾ, ਮਨੁੱਖ ਦੇ ਸਾਹਮਣੇ ਨਹੀਂ ਆਉਂਦਾ, ਇਹਦੀਆਂ ਰੱਸੀਆਂ ਲਪੇਟ ਕੇ ਇਹਦੀਆਂ ਉਹਨਾਂ ਦੇ ਨਾਲ ਜੰਜੀਰੀਆਂ ਹੁੰਦੀਆਂ ਸੀ, ਅੱਜ ਕੱਲ੍ਹ ਰੱਸੀਆਂ ਪਾਤੀਆਂ ਗਈਆਂ ਔਰ ਇਹ ਤੀਰ ਜਦੋਂ ਚੱਲਦੇ ਨੇ ਸਾਰੇ ਤੀਰਾਂ ਨੂੰ ਰੋਕਦਾ। ਇਸੇ ਤਰ੍ਹਾਂ ਇਹ ਮਰੱਟੀਆਂ ਨੇ, ਇਹ ਜਿਹੜੀਆਂ ਜਿਨ੍ਹਾਂ ਨੂੰ ਮਰੱਟੀਆਂ ਕਿਹਾ ਜਾਂਦਾ ਇਹ ਵੀ ਤੀਰ ਰੋਕਦੀਆਂ, ਇਹ ਜਦੋਂ ਘੁੰਮਦੀਆਂ ਬਹੁਤ ਸਪੀਡ ਦੇ ਉੱਤੇ ਤੀਰ ਨੂੰ ਲਾਗੇ ਨਹੀਂ ਆਉਣ ਦਿੰਦੀਆਂ ਮਨੁੱਖ ਦੇ, ਇਹ ਵੀ ਇੱਕ ਇਹ ਮਰੱਟੀਆਂ ਵੀ ਤੀਰ ਦਾ ਕੰਮ ਕਰਦੀਆਂ। ਇਸੇ ਤਰ੍ਹਾਂ ਹੀ ਇਹ ਜਿਹੜੀਆਂ ਤਲਵਾਰਾਂ ਨੇ ਇਹ ਸ੍ਰੀ ਸਾਹਿਬਾਂ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਕਿਸਮਾਂ, ਖੜਕ ਹੈ, ਡੂਮਰੀ ਹੈ, ਤਲਵਾਰ ਹੈ, ਤੇਗਾ, ਗੋਲੀ ਹੈ, ਬਹੁਤ ਸਾਰੀਆਂ ਤੇਗਾਂ ਨੇ, ਇਹਨਾਂ ਦੀਆਂ ਸਕੀਮਾਂ ਨੇ। ਅੱਜ ਤੁਸੀਂ ਦੇਖੋ ਜਦੋਂ ਜੰਗ ਯੁੱਧ ਦੇ ਵਿੱਚ ਬਹੁਤਿਆਂ ਦੇ ਵਿੱਚ ਮਨੁੱਖ ਘਿਰ ਜਾਏ ਅਤੇ ਉਹਦੇ ਵਿੱਚ ਗੋਲੀਆਂ ਕੰਮ ਆਉਂਦਾ, ਇਹ ਨਹੀਂ ਕੰਮ ਆਏਗੀ, ਇਹ ਤਲਵਾਰ ਨਹੀਂ ਕੰਮ ਆਉਂਦੀ। ਗੋਲੀ ਜਦੋਂ ਬਹੁਤਿਆਂ ਮਨੁੱਖਾਂ ਦੇ ਵਿੱਚ ਜੰਗ ਦੇ ਵਿੱਚ ਘਿਰ ਜਾਂਦਾ ਅਤੇ ਉਹ ਗੋਲੀਆਂ ਹੁੰਦਾ ਉਹ ਅੜਦਾ ਨਹੀਂ ਗਾ, ਇਹ ਤੇਗ ਅੜਦੇ ਜੋ ਸਿੱਧੀ ਮਾਰਾਂਗੇ ਅੜੇਗੀ। ਜਿਹੜਾ ਗੋਲੀਆਂ ਹੁੰਦਾ ਘੁੰਮਦਾ ਚਲਾ ਜਾਂਦਾ ਬੰਦਿਆਂ ਦੇ ਵਿੱਚੋਂ ਦੀ, ਸਾਰਿਆਂ ਦਾ ਨੁਕਸਾਨ ਹੁੰਦਾ, ਉਹਨਾਂ ਦੇ ਸਿਰ ਲੱਸ ਜਾਂਦੇ ਨੇ, ਮਗਰ ਉਹ ਅੜਦਾ ਨਹੀਂ। ਜਿਹੜੀ ਸਿੱਧੀ ਕਿਰਪਾਨ ਆ ਉਹ ਬਹੁਤਿਆਂ ਮਨੁੱਖਾਂ ਦੇ ਵਿੱਚ ਅੜ ਜਾਂਦੀ ਹੈ। ਇਸ ਵਾਸਤੇ ਇਹਨਾਂ ਦੀ ਵੱਖਰੀਆਂ ਸਕੀਮਾਂ, ਇਹਨਾਂ ਤਰੀਕਾ ਦੱਸਿਆ, ਇਹ ਜਿਹੜੀ ਇਹ ਜੰਗ ਯੁੱਧ ਦੇ ਵਿੱਚ ਇਹ ਤਲਵਾਰ ਚਲਾਈ ਜਾਏਗੀ, ਇਹ ਤੇਗਾ, ਇਹ ਤੁਹਾਡੇ ਸਾਹਮਣੇ ਆ, ਕੋਈ ਥੱਲੇ ਉਹ ਆਇਆ ਹੋਇਆ ਬਾਈਦਾ ਨਹੀਂ ਭਾਵੇਂ ਥੱਲੇ ਸੰਡਾ ਵੀ ਆਏ ਤਾਂ ਹੀ ਵੱਢਿਆ ਜਾਊਗਾ। ਇਹ ਚੰਦਰਵਾਨਾ ਤੁਸੀਂ ਦੇਖੋ, ਇਹ ਸ਼ਸਤਰ ਆ ਬਹੁਤ ਕਮਾਲ ਦਾ ਸ਼ਸਤਰ ਆ, ਇਹ ਜਿਹੜੇ ਸਿੰਘ ਦੇ ਹੱਥ ਹੋਏ ਇਹ ਜਿਹੜਾ ਥੱਲੂ ਆ ਜਾਊਗਾ ਉਹ ਭਾਵੇਂ ਦੋ ਹੁਣ ਇੱਕ ਇੱਥੇ ਆਊ ਇੱਥੇ ਦੋਵਾਂ ਦੇ ਸਿਰ ਲੈ ਜਾਣਗੇ। ਇਹ ਬਹੁਤ ਕਮਾਲ ਦੇ ਸ਼ਸਤਰ ਨੇ, ਇਹ ਜਮਦਾੜ ਹੈ, ਇਹਦੇ ਥੱਲੇ ਆਇਆ, ਇਹਨੂੰ ਜਮਦਾੜ ਕਹਿੰਦੇ ਨੇ, ਜਮਾਂ ਦੇ ਕੋਲ ਪਹੁੰਚਾਉਣ ਵਾਲੀ ਗੱਲ ਹੈ, ਜਿਹੜਾ ਕਿ ਧੌਣ 'ਚ ਆਜੂਗਾ ਇਹ ਬਾਹਰ ਨਹੀਂ ਨਿਕਲ ਸਕਦਾ। ਇੱਦਾਂ ਬਹੁਤ ਸਾਰੇ ਸ਼ਸਤਰ ਨੇ ਜਿਨ੍ਹਾਂ ਦੀਆਂ ਕਿਸਮਾਂ ਨੇ, ਇਹ ਮਹਾਰਾਜ ਨੇ ਸਾਨੂੰ ਸ਼ਸਤਰ ਵਿੱਦਿਆ ਸਿਖਾਈ। ਔਰ ਤੁਸੀਂ ਦੇਖੋ ਕਲਗੀਧਰ ਪਾਤਸ਼ਾਹ ਇਹਨੂੰ ਸੰਤ ਅਤੇ ਸਿਪਾਹੀ ਦਾ ਖਿਤਾਬ ਦਿੱਤਾ, ਕਹਿੰਦਾ ਬਾਣੀ ਅਤੇ ਬਾਣਾ, ਸ਼ਾਸਤਰ ਅਤੇ ਸ਼ਸਤਰ। ਔਰ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਣੀਆਂ, ਮੀਰੀ ਅਤੇ ਪੀਰੀ ਦੀਆਂ। ਔਰ ਦੇਖੋ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਛਕਾਉਣ ਲੱਗਿਆ ਬਾਟੇ ਦੇ ਵਿੱਚ ਖੰਡਾ ਰੱਖਿਆ, ਉਹ ਕੁਰਬਾਨ ਵੀ ਰੱਖ ਸਕਦੇ ਸੀ, ਆਮ ਨਰਾਇਣ ਕਲਾ ਧਾਰ ਜਗਮੇ, ਪਰ ਉਹ ਉਂਗਲ ਫੇਰ ਕੇ ਵੀ ਅੰਮ੍ਰਿਤ ਤਿਆਰ ਕਰ ਸਕਦੇ ਸੀ, ਮਗਰ ਨਹੀਂ ਉਹਦੇ 'ਚ ਖੰਡਾ ਰੱਖਿਆ, ਕਿਉਂਕਿ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰ ਦੀਆਂ ਦੋ ਤਲਵਾਰਾਂ ਪਹਿਣੀਆਂ ਅਤੇ ਇਹਦੀਆਂ ਦੋ ਧਾਰਾਂ ਨੇ ਖੰਡੇ ਦੀਆਂ, ਅਤੇ ਇਹਦੀਆਂ ਦੋ ਧਾਰਾਂ ਨੇ, ਇੱਕ ਮੀਰੀ ਦੀ ਆ, ਇੱਕ ਪੀਰੀ ਦੀ ਆ। ਕਲਗੀਧਰ ਪਾਤਸ਼ਾਹ ਨੇ ਕਿਹਾ ਮੇਰਾ ਸਿੰਘ ਮੀਰੀ ਦਾ ਮਾਲਕ ਵੀ ਹੋਵੇ, ਪੀਰੀ ਦਾ ਮਾਲਕ ਵੀ ਹੋਵੇ, ਅਤੇ ਮੈਂ ਉਸ ਖੰਡੇ ਨਾਲ ਖੰਡ ਸਿੰਘਾਂ ਨੂੰ ਅਤੇ ਸਿੰਘਣੀਆਂ ਨੂੰ ਅੰਮ੍ਰਿਤ ਛਕਾਵਾਂਗਾ, ਉਹ ਮੀਰੀ ਤੋਂ ਪੀਰੀ ਤੋਂ ਖਾਲੀ ਨਾ ਹੋਣ। ਜੋ ਹਰਗੋਬਿੰਦ ਸਾਹਿਬ ਨੇ ਮੀਰੀ ਪੀਰ ਦੀਆਂ ਦੋ ਤਲਵਾਰਾਂ ਪਹਿਣੀਆਂ, ਇਹਦੀਆਂ ਵੀ ਦੋ ਧਾਰਾਂ ਬਣੀਆਂ, ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ ਹੈ। ਜਦੋਂ ਖੰਡੇ ਦੇ ਨਾਲ ਇਹ ਅੰਮ੍ਰਿਤ ਤਿਆਰ ਹੁੰਦਾ ਅਤੇ ਸਿੰਘ ਜਦੋਂ ਉਹ ਅੰਮ੍ਰਿਤ ਛਕਦਾ,
ਸਿੰਘਣੀਆਂ ਅਮਰ ਛਕਦੀਆਂ ਅਤੇ ਮਹਾਰਾਜ ਨੇ ਉਹਨੂੰ ਖਿਤਾਬ ਦਿੱਤਾ ਇਹ ਮੀਰੀ ਪੀਰੀ ਦਾ ਮਾਲਕ ਮੇਰਾ ਸਿੰਘ ਅਤੇ ਸਿੰਘਣੀਆਂ ਹੋਣਗੀਆਂ ਜੰਗ ਯੁੱਧਾਂ 'ਚ ਲੋੜ ਪਏਗੀ ਅਤੇ ਜੰਗ ਯੁੱਧਾਂ ਨੂੰ ਸੁਧਰਨ ਵਾਸਤੇ ਇਹ ਤਲਵਾਰਾਂ ਅਤੇ ਬਰਛੀਆਂ ਅਤੇ ਖੰਡੇ ਲੈ ਕੇ ਮੈਦਾਨ ਦੇ ਵਿੱਚ ਉਤਰਨਗੀਆਂ ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇਣ ਅਤੇ ਕਲਗੀਧਰ ਪਾਤਸ਼ਾਹ ਨੇ ਇਹਦੀ ਸੰਪੂਰਨਤਾ ਕੀਤੀ ਸਵਾ ਲੱਖ ਸੇ ਇੱਕ ਲੜਾਓ ਤਬੇ ਗੋਬਿੰਦ ਸਿੰਘ ਨਾਮ ਕਹਾਓ ਜੋ ਕਲਗੀਧਰ ਨੇ ਪਿਆ ਕਿਹਾ ਉਹਦੀ ਸੰਪੂਰਨਤਾ ਕਰਕੇ ਵਿਖਾਈ ਆ ਮੇਰਾ ਸਿੰਘ ਇੱਕ ਇੱਕ ਸਿੰਘ ਜਿਹੜਾ ਲੱਖਾਂ ਦਾ ਭਾਰੀ ਹੋਏਗਾ ਇਹ ਸਾਰੀ ਸ਼ਸਤਰਾਂ ਦੀ ਬਦੌਲਤ ਹੈ ਅੱਜ ਅਧੂਰੇ ਹਾਂ ਅਸੀਂ ਸਿੰਘ ਪੂਰਾ ਨਹੀਂ ਹੈਗਾ ਜਿਹਦੇ ਕੋਲ ਸ਼ਸਤਰ ਨਹੀਂ ਹੈਗਾ ਉਹ ਅਧੂਰਾ ਸਿੱਖ ਹੀ ਨਹੀਂ ਹੈਗਾ ਪੂਰਾ ਕਲਗੀਧਰ ਪਾਤਸ਼ਾਹ ਨੇ ਬਾਣੀ ਅਤੇ ਬਾਣਾ ਸ਼ਾਸਤਰ ਅਤੇ ਸ਼ਸਤਰ ਰੱਖਿਆ ਕਹਿੰਦਾ ਜਿਹੜਾ ਮਨੁੱਖ ਸਵੇਰੇ ਬਾਣੀ ਪੜ੍ਹਦਾ ਅਤੇ ਉਹਨੂੰ ਸ਼ਸਤਰ ਵੀ ਕੋਲ ਰਹਿਣਾ ਚਾਹੀਦਾ ਇਸੇ ਵਾਸਤੇ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਛਕਾਉਣ ਲੱਗਿਆ ਸਿੰਘ ਨੂੰ ਤਲਵਾਰ ਪਹਿਨ ਆਈ ਆ ਸ੍ਰੀ ਸਾਹਿਬ ਪਹਿਨਾਈ ਆ ਸਿੰਘਾਂ ਸਿੰਘਣੀਆਂ ਨੂੰ ਸਿੰਘ ਇੱਕੋ ਵੱਟ ਦੇ ਵਿੱਚ ਉਹਦੇ 'ਚ ਫਰਕ ਨਹੀਂ ਛੱਡਿਆ ਕਿ ਸਿੰਘਣੀਆਂ ਵਾਸਤੇ ਕੋਈ ਵੱਖਰਾ ਵਾਟਾ ਬਣਾ ਦਿੱਤਾ ਜਾਏ ਅਤੇ ਨੌਜਵਾਨਾਂ ਵਾਸਤੇ ਵੱਖਰਾ ਵਾਟਾ ਬਣਾ ਦਿੱਤਾ ਜਾਏ ਉਹਨਾਂ ਕਿਹਾ ਇੱਕੋ ਵਾਟੇ 'ਤੇ ਸਾਰੇ ਬਰਾਬਰਤਾ ਹੈ ਔਰ ਇਹ ਤੁਹਾਡੇ ਸਾਹਮਣੇ ਜਿੰਨੇ ਯੁੱਧ ਜੰਗ ਯੁੱਧ ਲੜੇ ਗਏ ਉਹ 'ਚ ਸਿੰਘਣੀਆਂ ਨੇ ਜਿਹੜੀਆਂ ਤੇਗਾਂ ਮਾਰੀਆਂ ਨੇ ਉਹ ਇਹ ਬਾਬਾ ਦੀਪ ਸਿੰਘ ਖਾੜਾ ਤੁਸੀਂ ਸ਼ਸਤਰ ਵਿੱਦਿਆ ਵੇਖੀ ਆ ਮਹਾਰਾਜ ਕਿਰਪਾ ਕਰੇ ਅਸੀਂ ਸਾਰੇ ਸ਼ਸਤਰ ਵਿੱਦਿਆ ਖੇਡ ਕੇ ਸ਼ਸਤਰ ਵਿੱਦਿਆ ਸਿੱਖ ਕੇ ਆਪਣੀ ਸਪੂਰਤਾ ਕਰੀਏ ਔਰ ਹਿੰਦੁਸਤਾਨ ਦਾ ਆਪਣੀ ਸਿੱਖ ਕੌਮ ਦਾ ਨਾਂ ਉੱਚਾ ਕਰੀਏ ਕੌਮਾਂ ਕੋਲ ਸ਼ਸਤਰ ਰਹਿਣੇ ਚਾਹੀਦੇ ਜਦੋਂ ਕੌਮਾਂ ਕੋਲ ਸ਼ਸਤਰ ਮੁੱਕ ਜਾਂਦੇ ਕੌਮਾਂ ਕਮਜ਼ੋਰ ਹੋ ਜਾਂਦੀਆਂ ਕੌਮਾਂ ਗੁਲਾਮ ਹੋ ਜਾਂਦੀਆਂ ਜਿਹੜੇ ਦੇਸ਼ ਕੋਲ ਸ਼ਸਤਰ ਮੁੱਕ ਜਾਣ ਉਹ ਦੇਸ਼ ਗੁਲਾਮ ਹੋ ਜਾਂਦਾ ਸਿੰਘਾਂ ਨੂੰ ਸਿੰਘਣੀਆਂ ਨੂੰ ਸਾਰਿਆਂ ਨੂੰ ਸਿੱਖਣੀ ਚਾਹੀਦੀ ਹੈ ਇਹ ਮਹਾਰਾਜ ਦੀ ਦੇਣ ਆ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਸਿਰ 'ਤੇ ਹੱਥ ਵੀ ਰੱਖਦਾ ਜਿੰਨਾ ਕੋਲ ਸ਼ਸਤਰ ਰਹਿੰਦਾ ਬਾਣੀ ਅਤੇ ਬਾਣਾ ਸ਼ਾਸਤਰ ਅਤੇ ਸ਼ਸਤਰ ਸੰਤ ਅਤੇ ਸਿਪਾਹੀ ਤਾਂ ਹੀ ਬਣਦਾ ਜੇ ਬਾਣੀ ਪੜ੍ਹ ਕੇ ਅਤੇ ਸ਼ਸਤਰ ਵੀ ਜਾ ਕੇ ਖੇਡੇਗਾ ਬਾਬਾ ਜੀ ਦੇ ਅਖਾੜੇ ਵੱਲੋਂ ਸਾਰੇ ਜਿੰਨੇ ਮਨੁੱਖ ਆਏ ਨੇ ਉਹਨਾਂ ਦਾ ਧੰਨਵਾਦ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦ ਰਿਲੀਜੀਅਨ ਆਫ ਦ ਸ਼ਬਦ ਗੁਰੂ ਇਟਸੈਲਫ ਐਜ਼ ਦ ਸਪਿਰਚੁਅਲ ਲਾਈਟ ਐਂਡ ਗਾਈਡ ਫਾਰ ਦ ਸਿੱਖ ਕਮਿਊਨਿਟੀ ਚਿੜੀਆਂ ਨਾਲ ਜੇ ਮੈਂ ਬਾਜ਼ ਲੜਾਵਾਂ ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂ ਸਵਾ ਲੱਖ ਸੇ ਇੱਕ ਲੜਾਉਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਉਂ